ਇਹਨਾਂ ਨੂੰ ਮੇਰੇ ਵੀਰੋ ਅਸੀਂ ਪਾਈ ਦਾ ਸਬਜ਼ਾ ਵੀ ਪਾ ਦਈਦਾ ਹਫ਼ਤੇ 'ਚ ਇੱਕ ਦੀ ਦਫਾ, ਬਲਕਿ ਰੋਜ਼ ਹੀ ਪਾ ਦਈਦਾ। ਦੇਖੋ ਕਿੰਨੇ ਸ਼ੌਕ ਨਾਲ ਸਬਜ਼ਾ ਖਾਂਦੇ। ਦੇਖੋ ਸ਼ੌਕ ਕਰੋ ਤੋਤਿਆਂ ਦਾ। ਅਗਰ ਤੁਹਾਡੇ ਕੋਲ ਆਸਟ੍ਰੇਲੀਅਨ ਤੋਤੇ ਹੈਗੇ ਆ ਤਾਂ ਤੁਸੀਂ ਇੱਦਾਂ ਕਰਿਆ ਕਰੋ, ਅੰਦਰ ਅੰਦਰ ਸਬਜ਼ਾ ਡਾਲ ਦਿਆ ਕਰੋ ਉਹਨਾਂ ਨੂੰ। ਇਸ ਸਬਜ਼ੇ ਦੇ ਨਾਲ ਇਹ ਹੋਏਗਾ ਵੀ ਇਹ ਤੋਤੇ ਖੁਸ਼ ਰਹਿਣਗੇ, ਨਾਲੇ ਇਹਨਾਂ ਦੀ ਬਿਮਾਰੀ ਤੋਂ ਦੂਰ ਰਿਹਾ ਕਰਨਗੇ। ਅੰਦਰ ਅੰਦਰ ਸਫਾਈ ਅੱਜ ਕਰਨੀ ਸੀ ਪਰ ਹੁਣ ਸ਼ਾਮ ਨੂੰ ਕਰਾਂਗੇ, ਹੁਣ ਟਾਈਮ ਨਹੀਂ ਹੈਗਾ, ਇਸ ਲਈ ਮੈਂ ਕਿਹਾ ਤੁਹਾਡੇ ਅਸੀਂ ਵੀਡੀਓ ਬਣਾ ਦਈਏ। ਅਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਦੇਣਾ, ਠੀਕ ਆ, ਕਿਉਂਕਿ ਫਿਰ ਇਸ ਤੁਹਾਨੂੰ ਮੈਂ ਅੱਗੇ ਵੀ ਵੀਡੀਓਆਂ ਸੈਂਡ ਕਰਿਆ ਕਰਾਂਗਾ। ਅਤੇ ਹੋਰ ਅਸੀਂ ਸ਼ੌਕ ਹੋਰ ਵੀ ਬੜੇ ਕੀਤੇ ਹੋਏ ਆ, ਅਤੇ ਉਹ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਤੁਸੀਂ ਪਹਿਲਾਂ ਇਹਨੂੰ ਜ਼ਿਆਦਾ ਲਾਈਕ ਕਰੋ, ਸਬਸਕ੍ਰਾਈਬ ਕਰੋ, ਚੈਨਲ ਨੂੰ ਉੱਤੇ ਲੈ ਕੇ ਆਓ। ਅਤੇ ਦੇਖੋ ਕਿੰਨੇ ਸ਼ੌਕ ਨਾਲ ਖਾ ਰਹੇ। ਅੰਦਰ ਅਸੀਂ ਪੈਲਿੰਗ ਹੀ ਲਗਾਈ ਹੋਈ ਆ, ਸਹੀ ਨਹੀਂ, ਤੋਤਿਆਂ ਨੂੰ ਫੁੱਲ ਮਾਹੌਲ ਦਿੱਤਾ ਆ। ਹੋਰ ਅਗਰ ਕੋਈ ਤੋਤਿਆਂ ਦੇ ਬਾਰੇ ਗੱਲਬਾਤ ਪੁੱਛਣੀ ਹੋਈ ਤਾਂ ਤੁਸੀਂ ਕਮੈਂਟ ਸੈਸ਼ਨ 'ਚ ਦੱਸ ਦੇਣਾ, ਅਤੇ ਮੈਂ ਤੁਹਾਨੂੰ ਉਹ ਦੱਸ ਦਾਂਗਾ ਕੀ ਤਰੀਕਾ ਹੈਗਾ। ਤੁਸੀਂ ਕੋਈ ਪੁੱਛਣਾ ਹੋਵੇ, ਇਹਦੀ ਪ੍ਰੋਗਰੈਸ ਦੇਖਣੀ ਹੋਵੇ, ਤੁਹਾਨੂੰ ਪ੍ਰੋਗਰੈਸ ਵੀ ਦਿਖਾ ਦਾਂਗੇ। ਕਿਉਂਕਿ ਮੈਂ ਇਕੱਲਾ ਹੈਗਾ, ਅੰਦਰ ਕਿੱਦਾਂ ਵਰਾਂ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਅੰਦਰ ਵੜ ਕੇ ਵੀ। ਹੋਰ ਸਭ ਠੀਕ ਠਾਕ ਹੈਗਾ। ਹਾਂਜੀ ਆ ਦੇਖੋ ਸ਼ੋਅ ਕਰੋ ਤੋਤਿਆਂ ਦਾ, ਅਤੇ ਲਾਜ਼ਮੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਇਹ ਗਰਮੀਆਂ 'ਚ ਹੁਣ ਤਾਂ ਸਰਦੀਆਂ ਚੱਲਦੀਆਂ ਪਈਆਂ, ਸਰਦੀਆਂ 'ਚ ਇਹਨਾਂ ਨੂੰ ਅਸੀਂ ਢੱਕ ਦਈਦਾ ਹੁੰਦਾ ਰਾਤ ਨੂੰ, ਠੀਕ ਆ। ਅਤੇ ਸਰਦੀਆਂ ਨੂੰ ਕਿ ਬਾਜਰਾ ਖਾਂਦੇ ਹੁੰਦੇ ਆ, ਅਤੇ ਪਾਣੀ ਸਵੇਰ ਨੂੰ ਉਹਨਾਂ ਦਾ ਲਾਜ਼ਮੀ ਬਦਲਾਉਣਾ ਹੁੰਦਾ, ਕਿਉਂਕਿ ਰਾਤ ਨੂੰ ਮੱਛਰ ਪਾਣੀ 'ਚ ਵੜ ਜਾਂਦਾ ਨਾ। ਸਵੇਰ ਨੂੰ ਗਰਮ ਪਾਣੀ ਇਹਨਾਂ ਦਾ ਰੱਖਣਾ ਹੁੰਦਾ। ਉਸ ਤੋਂ ਬਾਅਦ ਦੇ ਵਿੱਚੋਂ ਗਰਮੀਆਂ ਨੂੰ ਉਹਨਾਂ ਸੇ ਭਾਈ ਜਾਨ ਜੀ, ਗਰਮੀਆਂ ਨੂੰ ਤੁਸੀਂ ਇਹਨਾਂ ਸੇ ਬਾਜਰਾ ਨਹੀਂ ਪਾਉਣਾ। ਗਰਮੀਆਂ ਤੁਸੀਂ ਇਹਨਾਂ ਬਾਲੂ ਚਾਵਲ ਹੋਰ ਇਸ ਤਰ੍ਹਾਂ ਬੜੀਆਂ ਸ਼ੈਵਾਂ ਹੁੰਦੀਆਂ ਉਹ ਡਾਲਣੀਆਂ, ਠੀਕ ਆ। ਅਤੇ ਇਹਨਾਂ ਸੇ ਸਰਦੀਆਂ 'ਚ ਵੀ ਲਾਜ਼ਮੀ ਤੁਹਾਨੂੰ ਚਾਹੀਦਾ ਰੋਜ਼ ਬਾਲੂ ਚਾਵਲ ਰੱਖਿਆ ਕਰੋ, ਜਿਹਦੇ ਨਾਲ ਤੋਤਿਆਂ ਦਾ ਦਿਲ ਦੁਲ ਲੱਗਿਆ ਰਹਿੰਦਾ। ਤੁਸੀਂ ਇਹ ਸ਼ੌਕ ਕਰੋ ਤੋਤਿਆਂ ਦਾ, ਅਤੇ ਬਾਅਦ 'ਚ ਮੈਨੂੰ ਦੱਸਣਾ ਵੀ ਤੁਹਾਨੂੰ ਕਿਹੜੀ ਸ਼ੈ ਅੱਛੀ ਲੱਗੀ ਅਤੇ ਕਿਹੜੀ ਨਹੀਂ ਅੱਛੀ ਲੱਗੀ, ਅਤੇ ਲਾਜ਼ਮੀ ਲਾਈਕ ਅਤੇ ਸਬਸਕ੍ਰਾਈਬ ਕਰਨਾ ਚੈਨਲ ਨੂੰ। ਸ਼ੌਕ ਕਰੋ ਤੋਤਿਆਂ ਦਾ। ਆ ਮਾਸ਼ਾਅੱਲਾ ਰੈੱਡ ਆਈਜ਼ ਹੈਗਾ ਬੱਚੇ, ਇੱਕ ਆਹ ਬੱਚਾ ਰੈੱਡ ਆਈਜ਼ ਆ, ਇੱਕ ਉਹ ਬੱਚਾ ਰੈੱਡ ਆਈਜ਼ ਆ, ਇੱਕ ਆਹ ਬੱਚਾ ਰੈੱਡ ਆਈਜ਼। 3 ਬੱਚੇ ਰੈੱਡ ਆਈਜ਼ ਆ, ਇੱਕ ਫੈਲੋ ਹੈਗਾ ਵਾ, ਬਾਕੀ ਬਜਰੀ 'ਚ ਆ ਜਾਂਦੇ ਸਾਰੇ। ਹੋਰ ਤੁਸੀਂ ਦੱਸੋ, ਤੁਹਾਨੂੰ ਹੋਰ ਤੁਸੀਂ ਜਿਹੜੇ ਪਰਿੰਦੇ ਦਾ ਕਹੋਗੇ ਤੁਹਾਨੂੰ ਸ਼ੌਕ ਕਰਾਂਗੇ ਰੱਖੇ, ਆਪਾਂ ਸਾਰੇ ਪਰਿੰਦੇ ਹੈਗੇ ਆ। ਅਗਰ ਤੁਸੀਂ ਆਹ ਵੀਡੀਓ ਨੂੰ ਅੱਛੀ ਤਰ੍ਹਾਂ ਲਾਈਕ ਅਤੇ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਬਾਕੀ ਪਰਿੰਦੇ ਵੀ ਆਪਣੇ ਦਿਖਾਵਾਂਗਾ। ਹੋਰ ਸੁਣਾਓ। ਆਹ ਪੌਦੇ ਰੱਖੇ ਹੋਏ ਇਹਨਾਂ ਸੇ ਤਾਂ ਕਿ ਦੇਖਦੇ ਰਿਹਾ ਕਰਨ ਪੌਦਿਆਂ ਨੂੰ। ਆਹ ਕੁੰਡੀ ਕਬੂਤਰਾਂ ਵਾਸਤੇ, ਕਬੂਤਰਾਂ ਦਾ ਪਾਣੀ ਪੂਣੀ ਇਹਦੇ 'ਚ ਰੱਖੀਦਾ। ਹੁਣ ਤੁਹਾਨੂੰ ਕਬੂਤਰਾਂ ਸ਼ੌਕ ਕਰੇ, ਕਬੂਤਰ ਤਾਂ ਮੇਰੇ ਉੱਡੇ ਹੋਏ ਆ, ਨਜ਼ਰ ਭੁਲਾ ਤੁਹਾਨੂੰ ਨਾ ਉਹ ਵੇ ਇੱਕ ਨਜ਼ਰ ਆ ਗਿਆ। ਹਾਂਜੀ ਉਹ ਜਾ ਰਿਹਾ, ਅਤੇ ਦੂਸਰਾ ਕਿੱਧਰ ਗਿਆ, ਦੂਜਾ ਨਹੀਂ ਨਜ਼ਰ ਆ ਰਿਹਾ, ਉਹ ਵਾਹਵਾ ਉੱਚੇ ਆਸਮਾਨ ਦੀ ਗਹਿਰਾਈਆਂ 'ਚ। ਉਸ ਤੋਂ ਬਾਅਦ ਤੁਹਾਨੂੰ ਖੁੱਡਾ ਦਿਖਾ ਦਈਏ ਕਬੂਤਰਾਂ ਦਾ। ਆਹ ਕਬੂਤਰਾਂ ਦਾ ਖੁੱਡਾ ਹੈਗਾ, ਦੇਖ ਲਓ। ਮਾਸ਼ਾਅੱਲਾ ਸਭ ਪਰਿੰਦੇ ਰੱਖੇ ਹੋਏ ਆ, ਹੋਰ ਵੀ ਬੜੇ ਪਰਿੰਦੇ ਹੈਗੇ, ਤੁਸੀਂ ਕਹੋਗੇ ਤਾਂ ਤੁਹਾਨੂੰ ਸ਼ੌਕ ਕਰਾ ਦਾਂਗੇ।